ਦਾ 2 ਕੀ ਕਹਿੰਦਾ ਹੈ, ਜਿਹੜਾ ਗਵਰਨਮੈਂਟ EMPLOYEE ਡੈਪੂਟੇਸ਼ਨ ਤੇ ਜਾਂਦਾ ਹੈ ਉਹਦੇ ਕੋਲੇ 2 ਆਪਸ਼ਨਾਂ ਹੁੰਦੀਆਂ, ਜਿਹੜੀ ਪੋਸਟ ਤੇ ਜਾ ਰਿਹਾ ਹੋ ਜਾਂ ਤਾਂ ਉਹਦੇ ਸਕੇਲਾਂ ਦੇ ਵਿੱਚ ਪੈਸੇ ਲੈ ਲੇ, ਤਨਖਾਹ ਲੈ ਲਵੇ, ਜਾਂ ਜਿਸ ਗਵਰਨਮੈਂਟ ਡਿਪਾਰਟਮੈਂਟ ਨੂੰ ਉਹ ਛੱਡ ਕੇ ਆ ਰਿਹਾ ਹੈ, ਮਤਲਬ ਪੇਰੈਂਟ ਡਿਪਾਰਟਮੈਂਟ ਹੈ, ਉਹਦੀ ਪੋਸਟ ਦੇ ਜਿਹੜੇ ਪੇ ਸਕੇਲ ਹੈ ਉਹਦੇ ਤੇ ਉਹ ਤਨਖਾਹ ਲੈ ਲੇ। ਕੋਈ ਇੱਕ ਆਪਸ਼ਨ ਦੇ ਸਕਦਾ ਹੈ, ਠੀਕ ਹੈ, ਆਪਸ਼ਨ ਫॉर पे फिक्सेशन। ठीक है, एक बार जो ऑप्शन देती वो फाइनल है, वंस गिवन इज फाइनल, पर चेंज कदों कर सकते हैं, बट एक नैक्सट बिलो रूल है, ठीक है, ਉਹਦੇ ਤਹਿਤ ਕੀ ਹੈ, ਜੇ ਪ੍ਰਮੋਸ਼ਨ ਹੋ ਜਾਂਦੀ ਹੈ, ਪਰਫਾਰਮਾ ਪ੍ਰਮੋਸ਼ਨ ਜਿਹਨੂੰ ਕਹਿ ਦਿੰਦੇ ਆ, ਫਿਰ ਦੁਬਾਰੇ ਪੇ ਫਿਕਸੇਸ਼ਨ ਹੁੰਦੀ ਹੈ ਪ੍ਰਮੋਸ਼ਨ ਵਾਲੀ ਪੋਸਟ ਤੇ, ਹੈ ਨਾ, ਉਹਦਾ ਸਕੇਲ ਲੈ ਕੇ ਪੇ ਫਿਕਸੇਸ਼ਨ ਕਰ ਦਿੰਦੇ ਆ ਇੱਧਰ। ਉੱਥੇ ਵੀ ਉਹਦੇ ਕੋਲੇ ਆਪਸ਼ਨ ਹੁੰਦੀ ਹੈ ਕਿ ਔਰ ਪੇਰੈਂਟ ਡਿਪਾਰਟਮੈਂਟ ਵਾਲਾ ਸਕੇਲ ਲੈਣਾ ਹੈ ਜਾਂ ਫਿਰ ਆਰਗੇਨਾਈਜੇਸ਼ਨ ਵਾਲਾ ਜਿੱਥੇ ਉਹ ਡੈਪੂਟੇਸ਼ਨ ਤੇ ਜਾ ਰਹੇ ਜਾਂ ਚੱਲ ਰਹੇ, ਇਹ ਕਹਿਣਾ ਚਾਹੁੰਦੇ ਆ ਜੀ। ਠੀਕ ਹੈ, ਸੈਕਿੰਡ ਦੇ ਵਿੱਚ ਸਰ ਹਾਇਰ ਸਟਾਰਟ ਦਾ ਕੀ ਮਤਲਬ ਹੈ, ਜਿਹੜਾ ਪਿੱਛੇ ਲਿਖਿਆ ਹੋਇਆ ਪਰ ਹਾਇਰ ਸਟਾਰਟ ਨਹੀਂ ਲੈਣਾ ਹੈਗਾ ਜੀ, ਉਹ ਹਾਇਰ ਸਟਾਰਟ ਕੀ ਚੀਜ਼ ਹੁੰਦੀ ਹੈ ਜੀ? ਪਹਿਲੇ ਚ ਲਿਖਿਆ ਹਾਇਰ ਸਟਾਰਟ, ਹਾਂਜੀ ਹਾਇਰ 10 ਸਟਾਰਟ ਆਹੀ ਮਿੰਟ। ਹੁੰਦੀ ਹੈ ਵੀ ਦੇਖੋ ਕਈ ਵਾਰ ਕੀ ਹੁੰਦਾ ਨਾ ਕਿ ਕਿਸੇ ਪੋਸਟ ਦਾ ਮਤਲਬ ਜਿਸ ਪੋਸਟ ਤੇ ਤੁਸੀਂ ਪੇਰੈਂਟ ਡਿਪਾਰਟਮੈਂਟ ਦੇ ਵਿੱਚੋਂ ਤੁਹਾਡੀ ਮੰਨ ਲਓ ਐਕਸ ਇੱਥੇ ਸੈਲਰੀ ਹੈ, ਬੇਸਿਕ ਐਕਸ ਹੈ, ਪੇ ਤੁਹਾਡੀ ਐਕਸ ਹੈ, ਹੁਣ ਤੁਸੀਂ ਫੋਰਨ ਸਰਵਿਸ ਚ ਆ ਗਏ, ਇੱਥੇ ਤੁਹਾਡੀ ਜਿਹੜੀ ਪੇ ਸਟਾਰਟ ਹੋ ਰਹੀ ਹੈ X+1000 ਤੋਂ ਸਟਾਰਟ ਹੋ ਰਹੀ ਹੈ, ਇਹ ਹਾਇਰ ਸਟਾਰਟ ਹੋ ਗਿਆ, ਸਮਝ ਗਏ, ਮਤਲਬ ਤੁਹਾਡੀ ਤਨਖਾਹ ਤੋਂ ਵੱਧ ਤਨਖਾਹ ਮਿਲ ਰਹੀ ਹੈ, ਸਮਝ ਗਏ ਮਤਲਬ ਨਹੀਂ? ਜੇ ਮਤਲਬ ਜੇ 10.22 ਇੱਕ ਔਰ 10.22 ਦੋ ਨੂੰ ਇਕੱਠੇ ਸਮਝੀਏ ਤਾਂ ਮਤਲਬ ਕਹਿਣ ਦਾ ਭਾਵ ਇਹ ਕਹਿਣਾ ਚਾਹ ਰਹੇ ਕਿ ਵੱਧ ਤਨਖਾਹ ਨਹੀਂ ਲੈਣੀ ਪਰ ਘੱਟ ਲੈ ਸਕਦਾ ਰੈਪੂਟੇਸ਼ਨ ਤੋਂ। ਨਹੀਂ ਘੱਟ ਕਿਉਂ ਲਊਗਾ ਜੀ? ਨਹੀਂ ਆਪਾਂ ਕਹਿ ਰਹੇ ਨੇ ਇੱਧਰ ਵੀ ਜਿਹੜਾ ਮਰਜ਼ੀ ਪੇ ਸਕੇਲ ਲੈ ਲੇ, ਪਰ ਉੱਧਰ ਪੇ ਕਹਿ ਰਹੇ ਸਕੇਲ ਆਪਾਂ ਹਾਇਰ ਸਟਾਰਟ ਨਹੀਂ ਲੈਣਾ। ਸਟਾਰਟ ਔਰ ਪੇ 'ਚ ਕੀ ਫਰਕ ਹੈ ਸਰ? नहीं समझे नहीं, देखो पे देखो 10-300 पे मिल रही है, 10-300 प्लस 3200 प्लस 148% DA मिल रहा है, सपोज करो, ठीक है जी, ਇਹਦੀ ਥਾਂ ਤੇ ਤੁਹਾਨੂੰ 33-300 पे मिल रही है प्लस 34% DA मिल रहा है, ਕਿੰਨਾ ਕੁ ਫਰਕ ਹੋਇਆ? ਜੇ ਤੁਸੀਂ ਜੋੜ ਤੋੜ ਲਾਓਗੇ ਲਗਭਗ ਸੇਮ ਨਿਕਲੂਗਾ। ਚਲੋ ਇਹ ਮੈਂ ਫਿਗਰ ਬਿਨਾ ਕੈਲਕੂਲੇਸ਼ਨ ਤੋਂ ਲੈ ਲਈ, ਪਰ ਜੇ ਤੁਸੀਂ ਕੈਲਕੂਲੇਸ਼ਨ ਲਾਉਣ ਬੈਠੋਗੇ ਉਹ ਸੇਮ ਹੀ ਬਣ ਜੂ, ਜੇ ਇਹਨੂੰ ਆਪਾਂ ਉੱਤੇ ਥੱਲੇ ਕਰ ਦਈਏ ਤਾਂ ਇੱਥੇ ਕਿਤੇ ਬਣ ਜੂਗੀ, ਇਹਦੇ ਬਰਾਬਰ ਆ ਜੂਗੀ। ਹੋ ਸਕਦਾ ਇਹ ਪੇਰੈਂਟ ਡਿਪਾਰਟਮੈਂਟ 'ਚ ਚੱਲ ਰਿਹਾ ਹੋਵੇ, ਆਹ ਫੋਰਨ ਸਰਵਿਸ ਚੱਲ ਰਿਹਾ ਹੋਵੇ, ਉੱਤੇ 5ਵਾਂ ਪੇ ਕਮਿਸ਼ਨ ਚੱਲ ਰਿਹਾ ਹੋਵੇ, ਸਮਝ ਰਹੇ ਹੋ? ਪੇ ਫਿਕਸ ਕਰਨ ਦੀ ਗੱਲ ਹੈ, ਨਹੀਂ ਸਮਝੇ ਹਜੇ ਵੀ ਨਾ? ठीक है सर, समझ गए ਹਾਂਜੀ समझ गए समझ गए सर। ਪ੍ਰਦੀਪ ਨਹੀਂ ਸਰ ਮੈਨੂੰ ਨਹੀਂ ਕਲੀਅਰ ਹੋਇਆ ਜੀ। ਦੇਖੋ ਦੇਖੋ ਹਾਇਰ ਸਟਾਰਟ ਔਰ ਮਤਲਬ 10.22 ਔਰ 10.23 ਨੂੰ ਜਦੋਂ ਮੈਂ 10.22 ਇੱਕ ਔਰ 2 ਨੂੰ ਜਦੋਂ ਮੈਂ ਇਕੱਠਾ ਪੜ੍ਹਦਾ ਫਿਰ ਕਨਫਿਊਜ਼ ਹੁੰਦਾ ਹੈ। ਇਕੱਠਾ ਨਾ ਪੜੋ ਨਾ, ਉਹ ਅੱਡ ਚੀਜ਼ ਹੈ, ਉਹ ਅੱਡ ਚੀਜ਼ ਹੈ। ਮਤਲਬ ਕਹਿਣ ਹਾਇਰ ਸਟਾਰਟ ਦਾ ਮਤਲਬ ਕੀ ਹੋਇਆ? 2 ਮਿੰਟ 2 ਮਿੰਟ 2 ਮਿੰਟ, ਸਪੋਜ਼ ਕਰੋ, ਇੱਕ एग्जाम्पल देना हायर स्टार्ट दी ਤੁਹਾਨੂੰ, ਇੱਕ ਕਲਰਕ ਹੈ 19,900 ਤੇ ਕੰਮ ਕਰ ਰਿਹਾ ਲੈਵਲ 2 ਚ, ਠੀਕ ਹੈ, 7C ਲੈਵਲ 2 ਚ 19,900 ਕੰਮ ਕਰ ਰਿਹਾ, ਕਿਤੇ ਡੈਪੂਟੇਸ਼ਨ ਤੇ ਜਾਂਦਾ, ਠੀਕ ਹੈ ਜੀ, ਉੱਥੇ 6ਵਾਂ ਪੇ ਕਮਿਸ਼ਨ ਚੱਲ ਰਿਹਾ, ਉੱਥੇ 20,200 ਹੈ, ਸਟਾਰਟਿੰਗ ਹੀ 20,200 ਹੈ, ਇਹ ਤੋਂ ਥੱਲੇ ਹੈ ਹੀ ਨਹੀਂ, ਇਹ ਹੋਗੀ ਹਾਇਰ ਸਟਾਰਟ, ਇਹ 7ਵਾਂ ਪੇ ਕਮਿਸ਼ਨ ਹੈ, 6ਵਾਂ ਪੇ ਕਮਿਸ਼ਨ ਹੈ। ਹੋ ਸਕਦਾ ਆਪਦੇ ਪੇ ਮੈਟ੍ਰਿਕਸ ਲਾਗੂ ਕਰ ਰੱਖੇ ਹੋਣ ਕਿਸੇ ਨੇ, ਹੋ ਸਕਦਾ ਅਡਾਪਟ ਕਰ ਲਏ ਪੰਜਾਬ ਸਰਕਾਰ ਦੇ, ਇਹ ਹਾਇਰ ਪੇ ਸਟਾਰਟ ਹੋਗੀ। ਇਕੱਠੇ ਨਾ ਰੀਡ ਕਰੋ ਯਾਰ, ਇਕੱਠੇ ਨਹੀਂ ਰੀਡ ਕਰਨਾ ਹੈਗਾ ਆਪਾਂ, ਇੱਥੇ ਇਹਦੀ ਪੇ ਰਿਸਟ੍ਰਿਕਟ ਹੋਊਗੀ, ਠੀਕ ਹੈ, ਜਿਹੜਾ ਆਪਾਂ ਪੜ੍ਹ ਕੇ ਆਏ ਕਿ ਕੰਪੀਟੈਂਟ ਅਥਾਰਟੀ ਕੋਲੇ ਪੇ ਰਿਸਟ੍ਰਿਕਟ ਕਰਨ ਦੇ ਅਧਿਕਾਰ ਹੈ, ਠੀਕ ਹੈ ਜੀ, ਤੇ ਜਿਹੜਾ ਪੇ ਸਕੇਲਾਂ ਵਾਲਾ ਉਹ ਅੱਡ ਹੈ, ਉਹ ਆਪਸ਼ਨ ਹੈ ਵੀ ਤੁਸੀਂ
पे ਇਹਦੇ 'ਚ ਫਿਕਸ ਕਰਾਉਣੀ ਹੈ ਜਾਂ ਇਹਦੇ 'ਚ ਫਿਕਸ ਕਰਾਉਣੀ ਹੈ, ਠੀਕ ਹੈ ਨਾ। ਇੱਥੇ ਪੇ ਰਿਸਟ੍ਰਿਕਟ ਕਰਕੇ ਤੁਹਾਡੀ ਇੱਥੇ ਫਿਕਸ ਕਰ ਦੇਣਗੇ, ਇੱਥੇ ਪੇ ਤੁਹਾਡੀ ਉਹੀ ਚੱਲਦੀ ਰਹੂਗੀ, ਹੈ ਨਾ। ਇੱਥੇ 6ਵੇਂ ਪੇ ਕਮਿਸ਼ਨ 'ਚ ਪੇ ਫਿਕਸ ਹੋ ਰਹੀ ਹੈ, ਇੱਥੇ 7ਵੇਂ 'ਚ ਫਿਕਸ ਹੋ ਰਹੀ ਹੈ। ਉਹ ਸਮਝੋ ਨਾ, ਪੇ ਉਨੀ ਬਣਾਉਣਗੇ, ਜੇ ਤੁਹਾਨੂੰ 50,000 ਮਿਲਦਾ 50,000 ਹੀ ਬਣੂਗਾ, ਜੋੜ ਤੋੜ ਕਰ ਦੇਣਗੇ ਬਸ। ਠੀਕ ਹੈ ਠੀਕ ਹੈ ਜੀ। ਹਾਂਜੀ ਸਰ ਜਿੱਦਾਂ ਇਹ ਤਾਂ ਨਹੀਂ ਇੱਕ ਇਸ ਚੀਜ਼ ਨਾਲ ਆਪਾਂ ਜੋੜ ਸਕਦੇ, ਜਿੱਦਾਂ ਵੀ ਇਹ ਗਵਰਨਮੈਂਟ ਡਿਪਾਰਟਮੈਂਟ ਹੈ, ਉਹਦੇ ਵਿੱਚ ਗ੍ਰੇਡ ਪੇ ਕੁਝ ਅਲੱਗ ਚੱਲ ਜਾਂਦੇ, ਜਿੱਦਾਂ ਹੁਣ ਸੈਮੀ ਗਵਰਨਮੈਂਟਸ ਹੈ, ਜਿੱਦਾਂ ਆਪਾਂ ਮੰਨ ਲਈਏ ਕਿ ਐਸਡੀਐਮ ਜਿਹੜਾ ਬੇਸ ਗ੍ਰੇਡ ਪੇ 5400 ਹੈ, ਉਹ ਇੱਕ ਏ ਕਲਾਸ ਦੇ ਵਿੱਚ ਆ ਜਾਂਦਾ। ਦੂਜੇ ਪਾਸੇ ਇੱਕ ਮੰਡੀ ਬੋਰਡ ਲੈਂਦੇ, ਉੱਥੇ ਜਿਹੜਾ ਡੀਐਮਓ ਉਹ ਵੀ ਇੱਕ ਕਲਾਸ ਹੈ, ਬਟ ਉਹਦੀ ਜਿਹੜੀ ਗ੍ਰੇਡ ਪੇ 6600 ਆ ਜਾਂਦੀ ਹੈ। ਇਦਾਂ ਦਾ ਤਾਂ ਨਹੀਂ ਕੋਈ ਇਸ਼ੂ ਹੈਗਾ, ਮਤਲਬ ਕਿ ਉਸ ਲੈਵਲ ਤੱਕ ਨਹੀਂ ਜਾਣਾ ਹੈ, ਕੋਈ 5400 ਨੂੰ 6600 ਨਹੀਂ ਦੇਣਾ ਜਾ ਕੇ ਉੱਥੇ, ਜਾਂ ਕਿ ਲੈਵਲ ਬਰਾਬਰ ਜੀ ਹੁੰਦਾ ਉਹਨਾਂ ਦਾ। ਨਹੀਂ ਉਹ ਦੇਖੋ, ਉਹ ਚੀਜ਼ ਨਹੀਂ ਤੁਸੀਂ ਕਹਿ ਸਕਦੇ। ਤੁਸੀਂ ਇਹ ਕਹਿ ਸਕਦੇ ਹੋ ਜਿਵੇਂ ਮੰਨ ਲਓ ਬਿਜਲੀ ਮਹਿਕਮੇ ਦਾ ਪੀਐਸਪੀਸੀਐਲ ਦਾ ਕਲਰਕ ਹੈ, ਇੱਥੇ ਤਾਂ ਕਾਡਰ ਵੀ ਚੇਂਜ ਹੋ ਗਏ ਨਾ ਤੁਹਾਡੇ। 5400 6600 ਮੰਡੀ ਬੋਰਡ ਦਾ ਤੁਸੀਂ ਕਿਹਾ ਜਾਂ ਐਸਡੀਐਮ ਹੈ, ਕਾਡਰ ਚੇਂਜ ਹੋ ਗਏ, ਹੈ ਨਾ। ਆਪਾਂ ਕਾਡਰ ਨਹੀਂ ਚੇਂਜ ਕਰ ਰਹੇ, ਕਲਰਕ ਤੋਂ ਕਲਰਕ ਜਾ ਰਹੇ ਹਾਂ, ਠੀਕ ਹੈ। ਕਾਰ ਚ ਕਲਰਕ ਸੀ, ਉਹ ਪੀਐਸਪੀਸੀਐਲ ਚ ਜਾ ਰਿਹਾ, ਪੀਐਸਪੀਸੀਐਲ ਚ ਕਲਰਕ ਦਾ ਮੰਨ ਲਓ ਗ੍ਰੇਡ ਪੇ 3600 ਦਿੱਤਾ ਹੋਇਆ ਉੱਥੇ, ਹੈ ਨਾ। 3600 3450 ਹੈ, ਪਤਾ ਨਹੀਂ ਕੁਛ ਐਂ ਜੇ ਹੈਗਾ, ਅੱਡ ਹੈ, ਸਕੇਲ ਅੱਡ ਚੱਲਦੇ ਮਤਲਬ ਪੀਐਸਪੀਸੀਐਲ ਦੇ। ਤਾਂ ਉਹ ਚੀਜ਼ ਹੈ ਦੇਖੋ, ਠੀਕ ਹੈ। ਬਾਕੀ ਇਹਦੇ ਦੇਖੋ ਜ਼ਿਆਦਾ ਨਾ ਜਾਓ, ਥੋੜਾ ਬਸ ਸਮਝੋ ਵੀ ਆਹ ਚੀਜ਼ ਕੋਈ ਹੈਗੀ ਹੈ, ਠੀਕ ਹੈ। ਜਦੋਂ ਕੋਈ ਕੇਸ ਆਇਆ, ਕੇਸ ਸਟੱਡੀ ਕਰਾਂਗੇ ਫਿਰ ਦੇਖਾਂਗੇ, ਐਸੋ ਲੱਗੋ ਫਿਰ ਦੇਖੋ। ਅਜੇ ਇਸ ਚੀਜ਼ ਤੇ ਗਰਾਜ ਨਾ ਡਾਓ, ਬਸ ਇਹ ਦੇਖੋ ਵੀ ਆਹ ਚੀਜ਼ ਹੁੰਦੀ ਹੈ ਬਸ। ਉਸ ਤੋਂ ਬਾਅਦ ਦੇਖੋ ਕਿ ਡੈਪੂਟੇਸ਼ਨ ਚ ਨੈਕਸਟ ਬਿਲੋ ਰੂਲ ਅਨੁਸਾਰ ਹੈ ਪਰਫਾਰਮਰ ਪ੍ਰਮੋਸ਼ਨ ਵੀ ਮਿਲ ਸਕਦੀ ਹੈ, ਬੈਨੀਫਿਟ ਮਿਲ ਸਕਦਾ ਹੈ, ਠੀਕ ਹੈ। ਚੌਥਾ ਕੀ ਕਹਿੰਦਾ ਹੈ, ਚੌਥਾ ਆਪਾਂ ਪੜ੍ਹਨਾ ਹੈ ਨਾ। ਹਾਂਜੀ ਇਹ ਪੜ੍ਹੋ ਜੀ, ਚੌਥੇ ਤੋਂ ਸਟਾਰਟ ਕਰੋ ਅਮਨ। Fourth, no government employee shall receive an abnormal increase in pay because of his deputation in cases in which a government employee is sent on deputation against a post the minimum scale of pay of which plus deputation allowance substantially exceed the emoluments normally admissible to deputationist, viz. the pay which he draws in the post from which he proceed on deputation plus deputation allowance. The authority ordering the deputation shall restrict the pay in suitable manner to curtail the substantial excess thereof. ਹਾਂਜੀ ਹੁਣ ਇੱਥੇ ਇਹੀ ਗੱਲ ਕਰ ਰਹੇ ਆ ਕਿ ਅਬਨੋਰਮਲ ਇੰਕਰੀਜ਼ ਨਹੀਂ ਆ ਸਕਦਾ ਤੁਹਾਡੀ ਪੇ ਦੇ ਵਿੱਚ, ਜੇ ਆਊਗਾ ਤਾਂ ਉਹਨੂੰ ਰਿਸਟ੍ਰਿਕਟ ਕਰ ਦੇਣਗੇ, ਠੀਕ ਹੈ। ਮਤਲਬ ਜੋ ਤੁਹਾਡੀ ਪੁਰਾਣੀ ਪੋਸਟ ਤੇ ਤਨਖਾਹ ਸੀ ਤੇ ਜੇ ਤੁਹਾਡੀ ਨਵੇਂ ਪੋਸਟ ਦੀ ਤਨਖਾਹ ਲਗਭਗ ਬਰਾਬਰ ਹੋਊਗੀ, ਠੀਕ ਹੈ। ਜੇ ਵੱਧ ਹੈ ਨਵੀਂ ਡੈਪੂਟੇਸ਼ਨ ਵਾਲੀ ਪੋਸਟ ਤੇ ਤੁਹਾਡੀ ਤਨਖਾਹ ਵੱਧ ਬਣਦੀ ਹੈ, ਫਿਰ ਉੱਥੇ ਤੁਹਾਡੀ ਤਨਖਾਹ ਰਿਸਟ੍ਰਿਕਟ ਕਰ ਦਿੱਤੀ ਜਾਊਗੀ, ਠੀਕ ਹੈ। ਇੱਥੇ ਰਿਸਟ੍ਰਿਕਟ ਲਿਖ ਲਓ ਵੀ ਤੁਹਾਡੀ ਤਨਖਾਹ ਰਿਸਟ੍ਰਿਕਟ ਕੀਤੀ ਜਾ ਸਕਦੀ ਹੈ। ਹਾਂਜੀ ਪੰਜਵੇਂ ਤੋਂ ਪਹਿਲਾਂ These rules also apply in other cases of deputation or appointments of employee of other state governments and central government to post under the Punjab government, where, however, special orders may exist in respect of appointments of a specific category of employees to a specified class of posts, those orders will continue to be applied instead of these orders. ਹਾਂਜੀ ਹੁਣ ਇਹ ਉਹਨਾਂ ਕੇਸਿਸ ਤੇ ਵੀ ਅਪਲਾਈ ਹੋ ਜਾਣਗੇ ਜੇਕਰ ਕਿਸੇ ਹੋਰ ਸਟੇਟ ਗਵਰਨਮੈਂਟ ਜਾਂ ਸੈਂਟਰ ਗਵਰਨਮੈਂਟ ਦਾ EMPLOYEE ਹੈ ਪੰਜਾਬ ਗਵਰਨਮੈਂਟ ਦੇ ਵਿੱਚ ਆ ਰਿਹਾ ਹੈ, ਉਹਨਾਂ ਤੇ ਵੀ ਇਹੀ ਆਰਡਰ ਅਪਲਾਈ ਹੋ ਜਾਣਗੇ। ਹਾਂਜੀ ਸੈਕੰਡ, If a central government or any other state government employee on deputation to Punjab government or a Punjab government employee on deputation to central government or any other state government is allowed to retain the scale of pay admissible to him in his parent government plus deputation allowance, if any, DA should also be allowed under the rules of the parent government or organization. Local allowances such as compensatory city and house rent allowances will, however, be payable under the rules of the borrowing government. If, however, the deputationist is appointed in the scale of pay prescribed for the post by the borrowing government, he should be allowed to draw all allowances, including under the rules of borrowing government. This sub-rule shall not be applicable to cases where separate orders are issued in consultation with Department of Finance
or where special terms of deputation are fixed in consultation with Department of Finance. ਇੱਕ ਪੇਰੈਂਟ ਡਿਪਾਰਟਮੈਂਟ, ਇੱਕ ਬੋਰਿੰਗ ਡਿਪਾਰਟਮੈਂਟ ਹੈ। ਇਹਦਾ ਕੋਈ ਪੇ ਸਕੇਲ ਹੋਊਗਾ, ਇਹਦਾ ਕੋਈ ਪੇ ਸਕੇਲ ਹੋਊਗਾ। ਠੀਕ ਹੈ, ਪੇ ਸਕੇਲ ਐਕਸ ਹੈ, ਇਹਦਾ ਪੇ ਸਕੇਲ ਵਾਈ ਹੈ। ਅਸੀਂ ਗੱਲ ਕੀਤੀ ਹੈ ਉੱਤੇ ਕਿ ਕਰਮਚਾਰੀ ਹੈ ਜਿਹੜਾ ਉਹ ਐਕਸ ਦੇ ਵਿੱਚ ਵੀ ਪੇ ਫਿਕਸ ਕਰਾ ਸਕਦਾ ਹੈ ਜਾਂ ਵਾਈ 'ਚ ਪੇ ਫਿਕਸ ਕਰਾ ਸਕਦਾ, ਆਪਸ਼ਨ ਹੋਊਗੀ। ਜੇ ਤਾਂ ਉਹ ਐਕਸ 'ਚ ਪੇ ਫਿਕਸ ਕਰਾਉਂਦਾ ਤਾਂ ਡੀ ਉਹਨੂੰ ਇਹਦੇ ਵਾਲਾ ਮਿਲੂਗਾ। ਠੀਕ ਹੈ, ਪੁਰਾਣੀ ਵਾਲਾ ਹੀ ਡੀ ਮਿਲ ਜੂਗਾ ਜੇ ਪੁਰਾਣੇ ਸਕੇਲਾਂ ਦੇ ਵਿੱਚ ਹੀ ਪੇ ਲੈ ਰਿਹਾ। ਜੇ ਉਹ ਬੋਰਿੰਗ ਡਿਪਾਰਟਮੈਂਟ ਵਾਲੇ ਸਕੇਲਾਂ ਦੇ ਵਿੱਚ ਪੇ ਲੈ ਰਿਹਾ, ਫਿਰ ਇੱਥੋਂ ਦਾ ਡੀ ਮਿਲੂਗਾ ਜੋ ਇੱਥੇ ਐਡਮਿਸਿਬਲ ਚੱਲ ਰਿਹਾ। ਠੀਕ ਹੈ ਜੀ, ਜਿਹੜੇ ਲੋਕਲ ਅਲਾਉਂਸਸ ਵਗੈਰਾ ਉਹ ਬੋਰਿੰਗ ਵਾਲੇ ਮਿਲਣਗੇ ਉਹਨੂੰ। ਸਿਟੀ ਕੰਪਨਸੇਟਰੀ ਅਲਾਉਂਸਸ ਹੈ ਜਾਂ HRA ਹੈ, ਉਹਨੂੰ ਬੋਰਿੰਗ ਗਵਰਨਮੈਂਟ ਵਾਲੇ ਮਿਲ ਜਾਣਗੇ। ਠੀਕ ਹੈ, ਚਲੋ ਹਾਂਜੀ ਛੇਵਾਂ। In a case, a person already on deputation is desired to be promoted to higher post in the borrowing department. The borrowing government authority shall obtain the concurrence of lending government or authority prior to that promotion. The lending government authority shall, in such a situation, also decide how the pay in the higher post shall be regulated. ਹਾਂਜੀ, ਹੁਣ ਇਹ ਕੀ ਕਹਿੰਦੇ ਆ, ਜਦੋਂ ਕੋਈ ਕਰਮਚਾਰੀ ਡੈਪੂਟੇਸ਼ਨ ਤੇ ਚਲਾ ਜਾਂਦਾ ਹੈ, ਉੱਥੇ ਉਹ ਪ੍ਰਮੋਸ਼ਨ ਲੈਣਾ ਚਾਹੁੰਦਾ ਬੋਰਿੰਗ ਡਿਪਾਰਟਮੈਂਟ ਦੇ ਵਿੱਚ, ਬੋਰਿੰਗ ਗਵਰਨਮੈਂਟ ਦੇ ਵਿੱਚ, ਅਥਾਰਟੀ ਦੇ ਵਿੱਚ ਪ੍ਰਮੋਸ਼ਨ ਲੈਣਾ ਚਾਹੁੰਦਾ। ਉੱਥੇ ਕਹਿੰਦੇ ਜਦੋਂ ਪ੍ਰਮੋਸ਼ਨ ਲੈਣੀ ਹੈ ਤਾਂ ਲੈਂਡਿੰਗ ਗਵਰਨਮੈਂਟ ਅਥਾਰਟੀ ਦੀ ਪ੍ਰਵਾਨਗੀ ਲੈਣੀ ਪਊਗੀ ਪਹਿਲਾਂ। ਤੇ ਉੱਥੇ ਲੈਂਡਿੰਗ ਗਵਰਨਮੈਂਟ ਜਾਂ ਅਥਾਰਟੀ ਇਹ ਵੀ ਦੇਖੂਗੀ ਵੀ ਉਹਦੀ ਪ੍ਰਮੋਸ਼ਨ ਵਾਲੀ ਪੇ ਦੇ ਪੋਸਟ ਦੇ ਵਿੱਚ ਪੇ ਕਿੰਨੀ ਬਣਾਉਣੀ ਹੈ, ਰੈਗੂਲੇਟ ਕਰ ਦੂਗੀ। ਹਾਂਜੀ 7th। ਸਰ ਲੈਂਡਿੰਗ ਗਵਰਨਮੈਂਟ ਤੋਂ ਮਤਲਬ ਆਪਾਂ ਇੱਥੇ ਪੇਰੈਂਟ ਡਿਪਾਰਟਮੈਂਟ ਦੀ ਗੱਲ ਕਰਦੇ ਹਾਂ। ਹਾਂ, ਪੇਰੈਂਟ ਡਿਪਾਰਟਮੈਂਟ। This rule shall not apply to cases of deputation to posts outside India. ਕਈ ਵਾਰ ਆਊਟਸਾਈਡ ਇੰਡੀਆ ਡੈਪੂਟੇਸ਼ਨ ਵੀ ਲੱਗ ਜਾਂਦੀ ਹੈ, ਉਹਦੇ ਤੇ ਇਹ ਰੂਲ ਨਹੀਂ ਅਪਲਾਈ ਹੋਣਗੇ ਜਿਹੜੇ ਆਪਾਂ ਪੜ੍ਹ ਕੇ ਆਏ ਹਾਂ। ਉਹ ਤੋਂ ਬਾਅਦ ਜੀ ਹੈਗੀ ਹੈ ਟ੍ਰੀਟਮੈਂਟ ਆਫ ਡੈਪੂਟੇਸ਼ਨ ਅਲਾਉਂਸ। ਇਹਦੀ ਟ੍ਰੀਟਮੈਂਟ ਕੀ ਹੋਊਗੀ 10.23। ਹਾਂਜੀ ਇਹ ਬੋਲੋ ਜੀ। The deputation allowance admissible to government employees transferred on deputation or to foreign service to any other state government or the central government or bodies incorporated or not, wholly or substantially owned or controlled by the state government, shall not count as emolument for any purpose other than pension. In case of pension too, it shall count as emolument only if it is mutually agreed upon between two governments that it shall so count for the purpose of pension, and the sharing of additional liability is also settled beforehand. ਡੈਪੂਟੇਸ਼ਨ ਅਲਾਉਂਸ ਜਿਹੜਾ ਕਰਮਚਾਰੀ ਨੂੰ ਮਿਲ ਰਿਹਾ ਜਦੋਂ ਉਹ ਡੈਪੂਟੇਸ਼ਨ ਤੇ ਜਾ ਰਿਹਾ ਜਾਂ ਫੋਰਨ ਸਰਵਿਸ ਤੇ ਜਾ ਰਿਹਾ ਕਿਸੇ ਹੋਰ ਸਟੇਟ ਗਵਰਨਮੈਂਟ ਦੇ ਵਿੱਚ ਜਾਂ ਸੈਂਟਰ ਗਵਰਨਮੈਂਟ ਦੇ ਵਿੱਚ ਜਾਂ ਕਿਸੇ ਬੋਡੀ, ਠੀਕ ਹੈ, ਉੱਥੇ ਡੈਪੂਟੇਸ਼ਨ ਅਲਾਉਂਸ ਮਿਲਦਾ। ਉਹਨੂੰ ਕਹਿੰਦੇ ਪੈਨਸ਼ਨ ਪਰਪਸ ਲਈ ਤੁਸੀਂ ਐਮੋਲੂਮੈਂਟ ਕਾਊਂਟ ਕਰ ਸਕਦੇ ਹੋ, ਬਾਕੀ ਹੋਰ ਕਿਸੇ ਪਰਪਸ ਲਈ ਐਮੋਲੂਮੈਂਟ ਉਹਨੂੰ ਕਾਊਂਟ ਨਹੀਂ ਕਰਨਾ ਹੈਗਾ। ਕੀ ਹੁੰਦਾ ਐਮੋਲੂਮੈਂਟਸ, ਇਹਨੂੰ ਵੋਲਿਊਮ 2 ਚ ਪੜਾਂਗੇ ਆਪਾਂ। ਠੀਕ ਹੈ, ਐਮੋਲੂਮੈਂਟਸ ਦੀ ਐਗਜ਼ੈਕਟ ਜਿਹੜੀ ਚੀਜ਼ ਸਾਨੂੰ ਉੱਥੇ ਪਤਾ ਲੱਗੂਗੀ। ਇੱਥੇ ਅਸੀਂ ਇਹੀ ਦੇਖਾਂਗੇ ਕਿ ਇਹਨੂੰ ਐਮੋਲੂਮੈਂਟ ਦੇ ਵਿੱਚ ਲੈ ਕੇ ਨਹੀਂ ਚੱਲਣਾ ਹੈਗਾ। ਠੀਕ ਹੈ, ਪਰ ਪੈਨਸ਼ਨ ਲਈ ਤੁਸੀਂ ਲੈ ਸਕਦੇ ਹੋ, ਉਹ ਵੀ ਉਸ ਕੇਸ ਦੇ ਵਿੱਚ ਜਿੱਥੇ ਐਗਰੀਮੈਂਟ ਹੋਇਆ ਹੋਇਆ ਦੋ ਸਰਕਾਰਾਂ ਦੇ ਵਿੱਚ ਆਪਸੀ। ਕਿਉਂਕਿ ਜਦੋਂ ਡੈਪੂਟੇਸ਼ਨ ਅਲਾਉਂਸ ਅਸੀਂ ਐਮੋਲੂਮੈਂਟਸ 'ਚ ਲੈ ਲਿਆ, ਉੱਥੇ ਸਾਡੀ ਪੈਨਸ਼ਨ ਵੱਧ ਜਾਣੀ ਹੈ ਨਾ। ਹੁਣ ਡੈਪੂਟੇਸ਼ਨ ਅਲਾਉਂਸ ਨਾਲ ਜਿਹੜੀ ਪੈਨਸ਼ਨ ਵੱਧ ਗਈ, ਐਡੀਸ਼ਨਲ ਲਾਇਬਿਲਿਟੀ ਹੋ ਗਈ, ਉਹਦੀ ਸ਼ੇਅਰਿੰਗ ਦਾ ਸੈਟਲਮੈਂਟ ਹੋ ਜੇ ਪਹਿਲਾਂ ਬਿਫੋਰ ਹੈਂਡ, ਵੀ ਕਿਹੜੀ ਸਰਕਾਰ ਨੇ ਕਿੰਨਾ ਸ਼ੇਅਰ ਦੇਣਾ, ਲਾਇਬਿਲਿਟੀ ਕਿਵੇਂ ਸ਼ੇਅਰ ਕਰਨੀ ਹੈ, ਫਿਰ ਹੀ ਤੁਸੀਂ ਪੈਨਸ਼ਨ ਲਈ ਐਮੋਲੂਮੈਂਟਸ ਨੂੰ ਲੈ ਸਕਦੇ। ਹਾਂਜੀ 10.24। Restriction on grant of
extraordinary concessions. 10.24. The grant of extraordinary attractive concessions in the shape of higher pay scales, additional remuneration, conveyance allowances, free residential accommodation, free use of electricity and water, free use of car, use of servants for private purposes, sumptuary allowances, and bonus or award for good work shall not be allowed to government employees deputed on foreign service to private bodies without the prior approval of Department of Finance. ਕਹਿੰਦੇ ਕਈ ਵਾਰ ਕੋਈ ਗਵਰਨਮੈਂਟ EMPLOYEES ਹੈ, ਉਹਨੂੰ ਫੋਰਨ ਸਰਵਿਸ 'ਚ ਭੇਜ ਦਿੱਤਾ ਜਾਂਦਾ ਪ੍ਰਾਈਵੇਟ ਬੋਡੀਜ਼ ਦੇ ਵਿੱਚ। ਉੱਥੇ ਕਹਿੰਦੇ ਐਕਸਟਰਾ ਆਰਡੀਨਰੀ ਅਟਰੈਕਟਿਵ ਕੰਸੈਸ਼ਨ ਮਿਲ ਜਾਂਦੇ ਕਈ ਵਾਰ, ਹਾਇਰ ਪੇ ਸਕੇਲ ਹੋ ਜਾਂਦਾ ਹੈ, ਐਡੀਸ਼ਨਲ ਰੈਮੂਨਰੇਸ਼ਨ ਕੁਛ ਹੋਰ ਮਿਹਨਤਾਂ ਨਾਲ ਮਿਲਣ ਲੱਗ ਜਾਂਦਾ, ਜਾਂ ਕਨਵੀਨੀਅੰਸ ਅਲਾਊਂਸ ਦੇ ਦਿੰਦੇ ਆ, ਜਾਂ ਰੈਜ਼ੀਡੈਂਸ਼ੀਅਲ ਅਕੋਮੋਡੇਸ਼ਨ ਫ੍ਰੀ ਦੇ ਦਿੰਦੇ, ਜਾਂ ਫ੍ਰੀ ਯੂਜ਼ ਆਫ ਇਲੈਕਟ੍ਰੀਸਿਟੀ, ਵਾਟਰ, ਫ੍ਰੀ ਯੂਜ਼ ਆਫ ਕਾਰ ਹੋ ਜਾਂਦਾ, ਜਾਂ ਸਰਵੈਂਟ ਮਿਲ ਜਾਂਦਾ, ਜਾਂ ਸਮਚਰੀ ਅਲਾਊਂਸ ਮਿਲਦਾ, ਜਾਂ ਬੋਨਸ ਮਿਲਦਾ। ਉੱਥੇ ਕਹਿੰਦੇ ਜੇ ਤੁਸੀਂ ਇਹਨਾਂ 'ਚੋਂ ਕੁਛ ਵੀ ਲੈਣਾ ਹੈ ਤਾਂ ਡਿਪਾਰਟਮੈਂਟ ਆਫ ਫਾਈਨਾਂਸ ਦੀ ਪ੍ਰਾਇਰ ਅਪਰੂਵਲ ਲੈਣੀ ਪਊਗੀ। ਅੱਗੇ ਦੇਖੋ ਪੀਰੀਅਡ ਆਫ ਡੈਪੂਟੇਸ਼ਨ 10.25। The initial period of deputation may be extended up to 3 years by the administrative department concerned, and if in a rare case of special nature, the exigency so require in public interest, such period may be extended beyond 3 years by administrative department concerned with the prior concurrence of Department of Personnel, provided that where the administrative department in consultation with Department of Personnel agrees to extend the period of deputation of an employee beyond a period of 3 years, the deputation allowance and other benefits available in the borrowing department or organization, in addition to those available in the parent department, shall not be admissible during the period of deputation so extended. Provided further that in case of deputation to Government of India, other state governments or public sector undertakings and other bodies wholly or substantially owned by other governments, the deputation allowance may be drawn by an employee irrespective of the period of deputation, if the foreign employer is willing to continue the payment thereof and the exigencies of public interest do not demand the recall of employee in connection with the affairs of the state. ਹਾਂਜੀ, ਪੀਰੀਅਡ ਆਫ ਡੈਪੂਟੇਸ਼ਨ ਕੀ ਰਹੂਗਾ? ਜੋ ਵੀ ਹੋ ਸਕਦਾ, ਕੁਝ ਵੀ ਹੋ ਸਕਦਾ, ਐਕਸਟੈਂਡੇਬਲ ਹੋ ਸਕਦਾ 3 ਸਾਲ ਤੱਕ, ਸਾਲ ਦਾ ਹੋ ਜੇ, 1.5 ਸਾਲ ਦਾ, 2 ਸਾਲ ਦਾ, 3 ਸਾਲ ਦਾ, ਜਿੰਨਾ ਮਰਜ਼ੀ ਹੋ ਜੇ। ਕੌਣ ਸੈਂਕਸ਼ਨ ਕਰ ਸਕਦਾ? ਏਡੀ, ਐਡਮਿਨਿਸਟ੍ਰੇਟਿਵ ਡਿਪਾਰਟਮੈਂਟ। ਜੇ ਉਹ ਤੋਂ ਵੱਧ ਕਰਨਾ ਹੈ ਫਿਰ ਕੌਣ ਸੈਂਕਸ਼ਨ ਕਰ ਸਕਦਾ ਹੈ? ਏਡੀ ਵਿਦ ਪ੍ਰਾਇਰ ਕਨਕਰੈਂਸ ਆਫ ਪਰਸੋਨਲ ਡਿਪਾਰਟਮੈਂਟ। ਪਰਸੋਨਲ ਡਿਪਾਰਟਮੈਂਟ ਤੋਂ ਪਹਿਲਾਂ ਹਾਮੀ ਭਰਵਾਉਣੀ ਪਊਗੀ, ਪ੍ਰਵਾਨਗੀ ਲੈਣੀ ਪਊਗੀ, ਕਨਕਰੈਂਸ ਲੈਣੀ ਪਊਗੀ, ਫਿਰ ਹੀ ਏਡੀ ਐਕਸਟੈਂਡ ਕਰ ਸਕਦਾ ਹੈ ਬਿਯੋਂਡ 3 years। ਜਦੋਂ ਐਕਸਟੈਂਡ ਹੋ ਗਿਆ, ਐਕਸਟੈਂਡ ਹੋਏ ਤੇ ਕਹਿੰਦੇ ਜਿਹੜਾ ਪੀਰੀਅਡ ਹੋਊਗਾ ਉੱਤੇ ਡੈਪੂਟੇਸ਼ਨ ਅਲਾਊਂਸ ਨਹੀਂ ਮਿਲੂਗਾ। ਉਹਦੇ ਤੇ ਜਿਹੜਾ 3 ਸਾਲਾਂ ਤੋਂ ਵੱਧ ਪੀਰੀਅਡ ਹੋ ਗਿਆ ਉਹਦੇ ਤੇ ਡੈਪੂਟੇਸ਼ਨ ਅਲਾਊਂਸ ਮਿਲਣ ਯੋਗ ਨਹੀਂ ਹੈਗਾ। ਜੇ ਪੰਜਾਬ ਚੋਂ, ਜੇ ਪੰਜਾਬ ਤੋਂ ਬਾਹਰ ਕਿਸੇ ਹੋਰ ਸਰਕਾਰ ਚੋਂ 3 ਸਾਲਾਂ ਤੋਂ ਵੱਧ ਐਕਸਟੈਂਡ ਕਰ ਲਿਆ, ਉਹ ਸਰਕਾਰ ਦੇਣ ਨੂੰ ਰਾਜੀ ਹੈ ਡੈਪੂਟੇਸ਼ਨ ਅਲਾਊਂਸ, ਉੱਥੇ ਕੋਈ ਰੋਕ ਨਹੀਂ। ਜੇ ਸਰਕਾਰ ਦੀ ਜੇਬ ਚੋਂ, ਪੰਜਾਬ ਸਰਕਾਰ ਦੀ ਜੇਬ ਚੋਂ ਜਾ ਰਿਹਾ ਫਿਰ ਤਾਂ ਨਹੀਂ ਮਿਲਦਾ। ਅਦਰਵਾਈਜ਼ ਜੇ ਬਾਹਰ ਜਾ ਰਹੇ ਹੋ ਤਾਂ ਜੇ ਸਰਕਾਰ ਦੂਜੀ ਦੇ ਰਹੀ ਹੈ ਤਾਂ ਕੋਈ ਦਿੱਕਤ ਨਹੀਂ ਹੈਗੀ, ਦੇਈ ਜਾਵੇ। ਠੀਕ ਹੈ ਜੀ, ਉੱਥੇ ਲੈ ਸਕਦੇ। 10.26 Traveling allowance and daily allowance during deputation. A deputationist or a government employee on transfer to foreign service shall be entitled to traveling and daily allowance at the rates applicable in the borrowing organization. ਹਾਂਜੀ, TADA ਕਹਿੰਦੇ ਜਿਹੜਾ ਮਿਲਦਾ ਇਹ ਬੋਰਿੰਗ ਗਵਰਨਮੈਂਟ ਵਾਲਾ ਆਰਗੇਨਾਈਜੇਸ਼ਨ ਨਾਲ ਮਿਲੂਗਾ। ਠੀਕ ਹੈ, ਬੋਰਿੰਗ ਦੇ ਹਿਸਾਬ ਨਾਲ। 10.27 House rent allowance during deputation. House rent allowance will be admissible to deputationist at the same rate as is admissible to other government employee of equivalent categories. A deputationist who may be occupying a government residential accommodation will be permitted to retain the same on payment of 5% of his pay plus deputation allowance
or the standard rent, whichever is less, as house rent from his own pocket. The difference between the market rent and rent paid by the deputationist from his own pocket shall be paid by the borrowing organization. हाँ जी, ਹਾਊਸ ਰੈਂਟ ਅਲਾਉਂਸ ਕਿੰਨਾ ਮਿਲਣਾ ਹੈ? ਉਹਨਾਂ ਕੀ ਮਿਲਣਾ ਹੈ ਜਿਹੜਾ ਸਰਕਾਰੀ ਕਰਮਚਾਰੀ ਨਾਲ ਦੇ ਦੂਜੇ ਸਰਕਾਰੀ ਕਰਮਚਾਰੀ ਹੈਗੇ ਉਹਨਾਂ ਨੂੰ ਜਿੰਨਾ ਮਿਲ ਰਿਹਾ ਉਹਨਾਂ ਕੀ ਇਹਨੂੰ ਮਿਲ ਜਾਣਾ। ਪਰ ਇੱਥੇ ਕੀ ਕਹਿੰਦੇ ਆ ਵੀ ਜੇਕਰ ਉਹਨੇ ਸਰਕਾਰੀ ਕੁਆਟਰ ਲਏ ਹੋਏ ਹੈ ਡੈਪੂਟੇਸ਼ਨ ਜਾਣ ਤੋਂ ਪਹਿਲਾਂ, ਡੈਪੂਟੇਸ਼ਨ ਤੇ ਚਲਾ ਜਾਂਦਾ ਤਾਂ ਸਰਕਾਰੀ ਕੁਆਟਰ ਉਹ ਰਿਟੇਨ ਕਰ ਸਕਦਾ ਹੈ। ਉਹਦੇ ਵਾਸਤੇ ਕਰਨਾ ਕੀ ਪਊਗਾ? ਉਹਨੂੰ 5% ਆਫ ਪੇ ਪਲੱਸ ਡੈਪੂਟੇਸ਼ਨ ਅਲਾਉਂਸ ਹੈ ਜਿਹੜਾ ਉਹਦਾ ਘਟਾਉਣਾ ਪਊਗਾ, ਜਾਂ ਫਿਰ ਸਟੈਂਡਰਡ ਰੈਂਟ ਵਿਚ ਐਵਰ ਲੈਸ ਹੋਇਆ, ਜੋ ਵੀ ਲੈਸ ਹੋਇਆ ਉਹ ਉਹਨੂੰ ਦੇਣਾ ਪਊਗਾ ਪੈਸਾ। ਨਾਲ ਦੂਜੀ ਗੱਲ ਕੀ ਕਹਤੀ ਕਿ ਉਸ ਅਕੋਮੋਡੇਸ਼ਨ ਦਾ ਕੋਈ ਮਾਰਕੀਟ ਰੈਂਟ ਹੋਊਗਾ, ਉਸ ਮਾਰਕੀਟ ਰੈਂਟ ਦਾ ਤੇ ਇਹ ਜੋ ਇਹਨੇ ਰੈਂਟ ਪੇ ਕੀਤਾ ਇਹਦਾ ਜੋ ਡਿਫਰੈਂਸ ਹੋਊਗਾ ਉਹ ਜੋ ਬੋਰੋਇੰਗ ਆਰਗੇਨਾਈਜੇਸ਼ਨ ਹੈ ਉਹ ਪੇ ਕਰੂਗੀ ਜੀ। ਹਾਂਜੀ 10.28 ਸਰ ਇਹ ਦੁਬਾਰੇ ਕਲੀਅਰ ਕਰ ਦਿਓ 10। ਇਹ ਕੀ ਕਹਿੰਦੇ ਆ ਕਿ ਜਿਹੜਾ ਰੈਂਟ ਹੁੰਦਾ ਹੈ, ਮੰਨ ਲਓ ਸਰਕਾਰੀ ਕੁਆਟਰ ਲੈ ਰੱਖਿਆ ਕਿਸੇ ਨੇ ਡੈਪੂਟੇਸ਼ਨ ਤੋਂ ਪਹਿਲਾਂ, ਉਹ ਡੈਪੂਟੇਸ਼ਨ ਤੇ ਚਲਾ ਜਾਂਦਾ ਬੰਦਾ, ਕਹਿੰਦੇ ਉੱਥੇ ਸਰਕਾਰੀ ਕੁਆਟਰ ਉਹ ਰਿਟੇਨ ਕਰ ਸਕਦਾ, ਅਕੋਮੋਡੇਸ਼ਨ ਰਿਟੇਨ ਕਰ ਸਕਦਾ ਉਹੀ, ਪਰ ਉਹਨੂੰ ਕੀ ਕਰਨਾ ਪਊਗਾ? 5% ਆਫ ਪੇ ਪਲੱਸ ਡੈਪੂਟੇਸ਼ਨ ਅਲਾਉਂਸ ਔਰ ਸਟੈਂਡਰਡ ਰੈਂਟ ਜੋ ਬਣਦਾ ਹੋਇਆ ਅਕੋਮੋਡੇਸ਼ਨ ਦਾ ਵਿਚ ਐਵਰ ਲੈਸ ਹੈ ਉਹ ਦੇਣਾ ਪਊਗਾ, ਜੋ ਵੀ ਲੈਸ ਹੋਇਆ ਉਹ ਦੇ ਦੂਗਾ। ਐਂਡ ਜੋ ਇਹਦਾ ਮਾਰਕੀਟ ਰੈਂਟ ਹੋਊਗਾ ਮਾਈਨਸ ਜੋ ਅਸੀਂ ਉੱਤੇ ਰਕਮ ਦੇ ਰਹੇ ਹਾਂ ਹੈ ਨਾ ਰੈਂਟ, ਇਹ ਜਿਹੜਾ ਡਿਫਰੈਂਸ ਹੋਊਗਾ ਇਹ ਬੋਰੋਇੰਗ ਆਰਗੇਨਾਈਜੇਸ਼ਨ ਜਿਹੜੀ ਹੋਗੀ ਉਹ ਪੇ ਕਰੂਗੀ। ਸਰ ਇਹ ਚ ਮਾਰਕੀਟ ਰੈਂਟ ਬਾਰੇ ਮਤਲਬ ਕੀ ਕਹਿਣਾ ਚਾਹੁੰਦੇ ਮਾਰਕੀਟ ਰੈਂਟ ਜੀ? ਬਈ ਦੇਖੋ ਹੋ ਸਕਦਾ ਸਟੈਂਡਰਡ ਰੈਂਟ ਉਹਦਾ 2000 ਰੁਪਏ ਬਣਦਾ ਹੋਵੇ, ਠੀਕ ਹੈ ਬਿਲਕੁਲ ਸਹੀ। ਤੇ ਮਾਰਕੀਟ ਰੈਂਟ ਹੋ ਸਕਦਾ 20000 ਬਣਦਾ ਹੋਵੇ, ਤਾਂ ਜਿਹੜਾ 18000 ਕੁਆਟਰ ਰਿਟੇਨ ਕਰ ਬੋਰੋਇੰਗ। ਰਿਹਾ, ਹਾਂਜੀ ਜਿਹੜਾ ਕੁਆਟਰ EMPLOYE ਰਿਟੇਨ ਕਰ ਰਿਹਾ ਆਪਣੇ ਕੋਲੇ ਰੱਖ ਰਿਹਾ ਹਾਂ ਉਹਦੀ ਗੱਲ ਕਰਦੇ ਆਪਾਂ ਜੀ। ਹਾਂ ਠੀਕ ਮੰਨ ਹੈ ਲਓ ਤੁਸੀਂ ਚੰਡੀਗੜ੍ਹੋਂ ਚੰਡੀਗੜ੍ਹ ਠੀਕ ਹੈ ਕੁਆਟਰ ਲਿਆ ਹੋਇਆ, ਚੰਡੀਗੜ੍ਹ ਕੁਆਟਰ ਦਾ ਹੋ ਸਕਦਾ ਹੈ ਰੈਂਟ 6000 ਰੁਪਏ ਤੁਸੀਂ ਸਟੈਂਡਰਡ ਰੈਂਟ ਹੈ ਜਾਂ ਫਿਰ ਪੇ ਪਲੱਸ ਡੈਪੂਟੇਸ਼ਨ ਅਲਾਉਂਸ ਕੁਝ ਵੀ 6000 ਬਣਦਾ ਸਪੋਜ਼ ਕਰੋ, ਪਰ ਜੇ ਤੁਸੀਂ ਮਾਰਕੀਟ ਵੈਲਿਊ ਦੇਖੋਗੇ ਉਹਦੀ 15000 ਰੁਪਏ ਬਣਦਾ, ਮੰਨ ਲਓ 2 BHK 15000 ਰੁਪਏ ਬਣਦਾ, ਠੀਕ ਹੈ, ਜਾਂ 20000 ਬਣਦਾ, ਇਹ ਚ 9000 ਦਾ ਡਿਫਰੈਂਸ ਆ ਗਿਆ। ਇਹ 9000 ਦਾ ਜਿਹੜੀ ਪੇਮੈਂਟ ਹੈ ਬੋਰੋਇੰਗ ਆਰਗੇਨਾਈਜੇਸ਼ਨ ਨੇ ਕਰਨੀ ਹੈ। ਠੀਕ ਹੈ ਸਰ ਓਕੇ। ਹਾਂਜੀ 10.28 Conditions to be observed while sanctioning the cases of deputation or foreign service. 10.28 First, a government employee who has served on deputation or on foreign service should not be allowed to proceed on deputation or on foreign service again unless he has worked for minimum period of 2 years on a post in his parent government on reversion from deputation or foreign service from the first assignment, so that government may be able to make the best use of his service. 2 ਸਾਲ ਦਾ ਗੈਪ ਕਹਿੰਦੇ ਪਾਉਣਾ ਹੈ, ਜਦੋਂ ਇੱਕ ਡੈਪੂਟੇਸ਼ਨ ਤੋਂ ਕਰਮਚਾਰੀ ਵਾਪਸ ਆ ਗਿਆ ਉਸ ਤੋਂ ਬਾਅਦ ਅਗਲੀ ਡੈਪੂਟੇਸ਼ਨ ਤੇ ਭੇਜਣਾ ਹੈ ਤਾਂ 2 ਸਾਲ ਦਾ ਗੈਪ ਪਊਗਾ। ਦੂਜਾ, The government has an inherent power to terminate deputation arrangements earlier than the period specified in the orders of terms and conditions of deputation when exigencies so demand. Government may, on its own motion or on the request of borrowing organization or authority, recall a government employee at any time before the expiry of period of deputation. However, to make it more clear and to remove any doubt in this behalf, a specific condition empowering the state government to recall a government employee before the expiry of period of deputation shall invariably be incorporated in all orders transferring employees on deputation or to foreign service. ਕਹਿੰਦੇ ਗਵਰਨਮੈਂਟ ਕੋਲੇ ਕਰਮਚਾਰੀ ਦੀ ਡੈਪੂਟੇਸ਼ਨ ਨੂੰ ਟਰਮੀਨੇਟ ਕਰਨ ਦੇ ਹੱਕ ਹੈ ਜਿਹੜੇ ਰੱਖ ਹੋਏ, ਬੇਸ਼ੱਕ ਆਰਡਰਾਂ 'ਚ ਲਿਖਿਆ ਜਾਂ ਨਹੀਂ ਲਿਖਿਆ, ਇਨਹੈਰੈਂਟ ਪਾਵਰਸ ਹੈਗੀਆਂ ਉਹਦੇ ਕੋਲੇ। ਤੁਹਾਡੀ ਡੈਪੂਟੇਸ਼ਨ ਹੈ
ਮਿਆਦ ਖਤਮ ਹੋਣ ਤੋਂ ਪਹਿਲਾਂ ਕਦੋਂ ਵੀ ਉਹ ਟਰਮੀਨੇਟ ਕਰ ਸਕਦੀ ਹੈ, ਆਪ ਕਰਦੇ ਚਾਹੇ ਔਨ ਮੋਸ਼ਨ ਤੇ ਜਾਂ ਬੋਰੋਇੰਗ ਆਰਗੇਨਾਈਜੇਸ਼ਨ ਦੀ ਰਿਕੁਐਸਟ ਤੇ ਕਰਦੇ। ਠੀਕ ਹੈ ਜੀ, ਡੈਪੂਟੇਸ਼ਨ ਖਤਮ ਹੋਣ ਤੋਂ ਪਹਿਲਾਂ ਬੁਲਾ ਸਕਦੀ ਵਾਪਸ। ਪਰ ਇਸ ਚੀਜ਼ ਨੂੰ ਮੋਰ ਕਲੈਰਿਟੀ ਦੇਣ ਲਈ ਜਾਂ ਕੋਈ ਡਾਊਟ ਰਿਮੂਵ ਕਰਨ ਵਾਸਤੇ ਕਹਿੰਦੇ ਤੁਸੀਂ ਜਿਹੜੇ ਟਰਾਂਸਫਰ ਆਰਡਰ ਇਸ਼ੂ ਕਰੋਗੇ ਡੈਪੂਟੇਸ਼ਨ ਵਾਲੇ, ਉਹਦੇ ਵਿੱਚ ਸਪੈਸੀਫਿਕਲੀ ਸ਼ਰਤ ਪਾਉਂਗੇ ਕਿ ਸਰਕਾਰ ਕੋਲੇ ਹੱਕ ਰਾਖਵੇਂ ਰਹਿਣਗੇ, ਸਰਕਾਰ ਕਦੋਂ ਵੀ ਲੋਕ ਹਿੱਤ ਦੇ ਵਿੱਚ ਤੁਹਾਡੀ ਜਿਹੜੀ ਡੈਪੂਟੇਸ਼ਨ ਹੈ ਖਤਮ ਕਰਕੇ ਤੁਹਾਨੂੰ ਵਾਪਸ ਡਿਊਟੀ ਤੇ ਸਰਕਾਰੀ ਸੇਵਾ 'ਚ ਬੁਲਾ ਸਕਦੀ ਹੈ। ਹਾਂਜੀ, ਥਰਡ। In the case of companies, corporations, boards, etc., which are under the direct or indirect control of Punjab government, the maximum 3 years, 5 years in rare cases of special nature, period of deputation shall be strictly adhered to. Such corporate bodies shall be required to take replacements from the government departments concerned. ਹਾਂਜੀ, ਕਹਿੰਦੇ ਜਿਹੜੇ ਪੰਜਾਬ ਸਰਕਾਰ ਅਧੀਨ ਬੋਰਡ ਕਾਰਪੋਰੇਸ਼ਨ ਆ ਗਏ, ਉਹਨਾਂ 'ਚ ਡੈਪੂਟੇਸ਼ਨ ਭੇਜਣਾ ਕਰਮਚਾਰੀ ਨੂੰ ਮੈਕਸਿਮਮ 3 ਸਾਲਾਂ ਦਾ ਤੁਸੀਂ ਜਿਹੜਾ ਪੱਕਾ ਹੀ ਲੈ ਕੇ ਚੱਲਣਾ, ਸਟ੍ਰਿਕਟਲੀ ਲੈ ਕੇ ਚੱਲਣਾ। ਰੇਅਰ ਕੇਸਿਸ ਦੇ ਵਿੱਚ 5 ਸਾਲ ਉਹਦੀ ਡੈਪੂਟੇਸ਼ਨ ਤੁਸੀਂ ਕਰ ਸਕਦੇ ਹੋ, ਪਰ 3 ਸਾਲ ਬਾਅਦ ਜਿਹੜਾ ਕਰਮਚਾਰੀ ਹੈ ਉਹਦੀ ਰਿਪਲੇਸਮੈਂਟ ਤੁਸੀਂ ਲੈਣੀ ਹੀ ਲੈਣੀ ਹੈ। ਠੀਕ ਹੈ, 3 ਸਾਲ ਤੋਂ ਬਾਅਦ ਐਕਸਟੈਂਡ ਨਹੀਂ ਕਰਨਾ, ਉਹਨੂੰ ਵਾਪਸ ਭੇਜ ਦੋਗੇ, ਉਹਦੀ ਥਾਂ ਤੇ ਹੋਰ ਬੰਦਾ ਲੈ ਲਓਗੇ। ਹਾਂਜੀ, 10.29। Any relaxation of the conditions and principles of deputation or foreign service laid down in this chapter will require prior concurrence of Department of Finance. ਹਾਂਜੀ, ਹੁਣ ਇਹਦੇ ਵਿੱਚ ਕੁਝ ਸ਼ਰਤਾਂ ਦਿੱਤੀਆਂ ਜਾਂ ਸਿਧਾਂਤ ਦਿੱਤੇ ਹੋਏ ਆ ਡੈਪੂਟੇਸ਼ਨ ਜਾਂ ਫੋਰਨ ਸਰਵਿਸ ਨੂੰ ਲੈ ਕੇ। ਉਹਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਰਿਲੈਕਸੇਸ਼ਨ ਦੇਣੀ ਹੈ ਤਾਂ ਫਾਈਨਾਂਸ ਡਿਪਾਰਟਮੈਂਟ ਦੀ ਪ੍ਰਾਇਰ ਕੰਕਰੈਂਸ ਦੀ ਲੋੜ ਹੈ। ਠੀਕ ਹੈ ਜੀ। ਅਨੈਕਸ਼ਰ B ਦੇਖ ਲਓ ਜਰਾ। ਹਾਂਜੀ, ਸੈਕਿੰਡ ਪੁਆਇੰਟ ਦੇਖੋ। ਹਾਂਜੀ, ਇਹ ਪੜ੍ਹੋ ਜੀ। Rates of monthly contribution for leave salary payable during active foreign service in respect of government employees subject to leave rules in section 3 of chapter 8 shall be at 11% of pay drawn in foreign service. ਲੀਵ ਸੈਲਰੀ ਦਾ ਜਿਹੜਾ ਕੰਟਰੀਬਿਊਸ਼ਨ ਹੈਗੀ ਆ ਉਹ 11% ਆਫ ਪੇ ਲੈਣੀ ਆ ਅਸੀਂ ਡਰਾਨ ਇਨ ਫੋਰਨ ਸਰਵਿਸ। ਜਿਹੜੀ ਫੋਰਨ ਸਰਵਿਸ ਹੋਊਗੀ ਉਹਦਾ 11%। ਠੀਕ ਹੈ ਜੀ, ਹੁਣ ਟੇਬਲ ਤੇ ਆ ਜਾਓ। ਆ ਸਾਡਾ ਟੇਬਲ ਹੈ, ਇਹ ਹੈਗਾ ਪੈਨਸ਼ਨ ਕੰਟਰੀਬਿਊਸ਼ਨ ਲਈ। ਇਹਦੇ ਵਿੱਚ ਕੀ ਦੇਖਣਾ ਜੀ, ਪਹਿਲਾਂ ਤਾਂ ਗਰੁੱਪਿੰਗ ਦੇਖਣੀ ਹੈ, ਕਿਹੜੀ ਗਰੁੱਪਿੰਗ ਨੂੰ ਕਰਮਚਾਰੀ ਬਿਲੋਂਗ ਕਰਦਾ ਹੈ, A ਨੂੰ, B ਨੂੰ, C ਨੂੰ ਜਾਂ D ਨੂੰ। ਜਾਂ ਫਿਰ ਮਤਲਬ ਇਹ ਪਹਿਲਾ ਫੈਕਟਰ ਹੋ ਗਿਆ ਸਾਡਾ। ਦੂਜਾ ਫੈਕਟਰ ਦੇਖੋਗੇ ਕੁਆਲੀਫਾਈਂਗ ਸਰਵਿਸ ਕਿੰਨੀ ਹੈ ਉਹਦੀ, ਕਿੰਨੀ ਸੇਵਾ ਪੂਰੀ ਹੋ ਚੁੱਕੀ ਹੈ। ਕਿ 5 ਤੋਂ 6 ਸਾਲ ਹੈਗੀ, 5.5 ਸਾਲ ਦੀ ਸੇਵਾ ਹੋ ਗਈ ਮੰਨ ਲਓ। ਫਿਰ ਅਸੀਂ ਦੇਖਾਂਗੇ ਗਰੁੱਪ C ਹੈ, 5.5 ਸਾਲ ਦੀ ਸੇਵਾ ਹੋ ਗਈ, 7% ਲੈ ਲਾਂਗੇ। ਠੀਕ ਹੈ ਜੀ, ਕਾਹਦਾ ਮੈਕਸਿਮਮ ਮੰਥਲੀ ਪੇ ਦਾ। ਮੰਨ ਲਓ ਕੋਈ ਕਰਮਚਾਰੀ 10 334 800 ਚ ਕੰਮ ਕਰ ਰਿਹਾ ਹੈ ਤਾਂ ਤੁਸੀਂ 34 800 ਦਾ 7% ਲੈ ਲੈਣਾ। ਠੀਕ ਹੈ, 34 800 ਦਾ 7%। ਠੀਕ ਹੈ ਜੀ। ਮੈਕਸਿਮਮ ਦੇਖੋ ਲੀਵ ਸੈਲਰੀ ਕੰਟਰੀਬਿਊਸ਼ਨ ਦੇ ਵਿੱਚ ਤਾਂ ਲੀਵ ਸੈਲਰੀ ਕੰਟਰੀਬਿਊਸ਼ਨ 'ਚ ਅਸੀਂ ਕੀ ਗੱਲ ਕੀਤੀ ਹੈ, ਜੋ ਪੇ ਉਹ ਲੈ ਰਿਹਾ ਉਹਦਾ 11% ਹੋ ਗਿਆ
ਤੇ ਜਿਹੜੀ ਪੈਨਸ਼ਨ ਕੰਟਰੀਬਿਊਸ਼ਨ ਹੈ ਇਹਦੇ ਵਿੱਚ ਮੈਕਸਿਮਮ ਜੋ ਬਣਦੀ ਹੋਊਗੀ ਉਹਦਾ ਕਿੰਨਾ % ਲੈਣਾ ਹੈ ਗਰੁੱਪਿੰਗ ਦੇ ਹਿਸਾਬ ਨਾਲ ਤੇ ਲੈਂਥ ਆਫ ਸਰਵਿਸ ਦੇ ਹਿਸਾਬ ਨਾਲ ਲੈਣਾ। ਬਾਕੀ ਕੁਐਸਚਨ ਕਰਾਂਗੇ ਇਹਦਾ, ਉਦੋਂ ਕਲੀਅਰ ਹੋ ਜਾਊਗਾ। ਹਾਂਜੀ, ਇੱਕ ਹੋਰ ਦੇਖ ਲਓ, ਐਕਟਿਵ ਫੋਰਨ ਸਰਵਿਸ। ਹਾਂਜੀ, ਇਹ ਪੜ੍ਹ ਲਓ ਜੀ। The term active foreign service in paragraphs 1 and 2 above is intended to include the period of joining time, which may be allowed to a government employee both on the occasion of his proceeding to and reverting from foreign service, and accordingly contributions are leviable in respect of such periods. ਐਕਟਿਵ ਫੋਰਨ ਸਰਵਿਸ ਦੇ ਵਿੱਚ ਕੀ ਕੁਛ ਆ ਗਿਆ? ਇਹ ਕੁਐਸਚਨ ਆਇਆ ਹੋਇਆ ਹੈ 2023 ਵਾਲੇ ਪੇਪਰ 'ਚ। ਐਕਟਿਵ ਫੋਰਨ ਸਰਵਿਸ ਦੇ ਵਿੱਚ ਕਹਿੰਦੇ ਤੁਹਾਡਾ ਉਤਲਾ ਪੀਰੀਅਡ ਤਾਂ ਆ ਹੀ ਗਿਆ ਫੋਰਨ ਸੇਵਾ ਵਾਲਾ, ਨਾਲ ਤੁਹਾਡਾ ਜੁਆਇਨਿੰਗ ਟਾਈਮ ਵੀ ਆ ਗਿਆ। ਮੰਨ ਲਓ ਫੋਰਨ ਸਰਵਿਸ ਤੇ ਪ੍ਰੋਸੀਡ ਕਰ ਰਹੇ ਹੋ, ਉਦੋਂ ਜੁਆਇਨਿੰਗ ਟਾਈਮ ਲੈ ਗਏ, ਜੇ ਵਾਪਸ ਆ ਰਹੇ ਹੋ ਉਦੋਂ ਜੁਆਇਨਿੰਗ ਟਾਈਮ ਲੈ ਲਿਆ, ਉਹ ਵੀ ਤੁਹਾਡਾ ਐਕਟਿਵ ਫੋਰਨ ਸਰਵਿਸ ਦੇ ਵਿੱਚ ਆਊਗਾ। ਐਸੇ ਪੀਰੀਅਡ ਦਾ ਤੁਹਾਨੂੰ ਕੰਟਰੀਬਿਊਸ਼ਨ ਹੈ ਜਿਹੜੀ ਪੈਨਸ਼ਨ ਕੰਟਰੀਬਿਊਸ਼ਨ ਐਂਡ ਲੀਵ ਸੈਲਰੀ ਕੰਟਰੀਬਿਊਸ਼ਨ ਹੈ ਜਿਹੜੀ ਪੇ ਕਰਨੀ ਪਊਗੀ ਜੀ। ਠੀਕ ਹੈ ਜੀ, ਇਹਦਾ ਹੁਣ ਸੈਕਿੰਡ ਪੜ੍ਹ ਲਓ ਜੀ। Length of service means the total period running from the date from which service for pension commences or is likely to commence. ਲੈਂਥ ਆਫ ਸਰਵਿਸ ਹੋਈ ਹੈ ਜਿੱਥੋਂ ਪੈਨਸ਼ਨੇਬਲ ਸਰਵਿਸ ਤੁਹਾਡੀ ਕਮੈਂਸ ਕਰ ਗਈ। ਥਰਡ, The leave salary contribution for the period of joining time taken by a government employee in continuation of leave under clause B of rule 9.1 before reversion from foreign service should be calculated on the pay he was getting immediately before he proceeded on leave. ਹਾਂਜੀ, ਕਈ ਵਾਰ ਲੀਵ ਤੇ ਗਿਆ ਹੁੰਦਾ, ਉਹ ਤੋਂ ਬਾਅਦ ਜੁਆਇਨਿੰਗ ਟਾਈਮ ਲੈ ਲੈਂਦਾ, ਤਾਂ ਜੁਆਇਨਿੰਗ ਟਾਈਮ ਤੇ ਜਿਹੜੀ ਉਹਨੂੰ ਪੇ ਮਿਲਣੀ ਹੈ ਉਹ ਜੋ ਲੀਵ ਤੋਂ ਪਹਿਲਾਂ, ਲੀਵ ਜਾਣ ਤੋਂ ਪਹਿਲਾਂ ਉਹਨੂੰ ਪੇ ਮਿਲ ਰਹੀ ਸੀ, ਸੌਰੀ ਜਦੋਂ ਜੁਆਇਨਿੰਗ ਟਾਈਮ ਲੈਂਦਾ ਆਪਾਂ ਕੀ ਕਹਿੰਦੇ ਹਾਂ ਕਿ ਲੀਵ ਸੈਲਰੀ ਕੰਟਰੀਬਿਊਸ਼ਨ ਕੱਟਣੀ ਹੈ। ਠੀਕ ਹੈ, ਕਈ ਵਾਰ ਕੀ ਹੁੰਦਾ ਹੈ ਕਿ ਲੀਵ ਤੇ ਗਿਆ ਹੁੰਦਾ, ਲੀਵ ਤੇ ਗਿਆ ਹੁੰਦਾ, ਉਹ ਤੋਂ ਬਾਅਦ ਜੁਆਇਨਿੰਗ ਟਾਈਮ ਲੈ ਲੈਂਦਾ, ਉੱਥੇ ਅਸੀਂ ਲੀਵ ਸੈਲਰੀ ਕੰਟਰੀਬਿਊਸ਼ਨ ਕੱਟਣੀ ਹੈ। ਤਾਂ ਕਹਿੰਦੇ ਪੇ ਕਿਹੜੀ ਹੋਊਗੀ? ਜਦੋਂ ਲੀਵ ਗਿਆ ਉਹਦੇ ਜਾਣ ਤੋਂ ਪਹਿਲਾਂ ਜਿਹੜੀ ਪੇ ਹੈਗੀ ਹੈ ਉਹਦੇ ਤੇ ਉਹਨੇ ਲੀਵ ਸੈਲਰੀ ਕੰਟਰੀਬਿਊਸ਼ਨ ਜਿਹੜਾ ਪੇ ਕਰਨਾ। ਠੀਕ ਹੈ ਜੀ, ਚੌਥਾ ਜੀ। When a temporary government employee is transferred to foreign service, pension contribution should be recovered as in the case of permanent government employees. ਟੈਂਪਰੇਰੀ ਗਵਰਨਮੈਂਟ EMPLOYE ਦੀ ਜਿਹੜੀ ਪੈਨਸ਼ਨ ਕੰਟਰੀਬਿਊਸ਼ਨ ਲੈਣੀ ਹੈ ਉਹ ਜਿਵੇਂ ਪਰਮਾਨੈਂਟ ਗਵਰਨਮੈਂਟ EMPLOYEES ਦੀ ਲੈਂਦੇ ਹੋ ਉਵੇਂ ਹੀ ਪੈਨਸ਼ਨ ਕੰਟਰੀਬਿਊਸ਼ਨ ਉਹਦੀ ਜਮ੍ਹਾਂ ਕਰਵਾਉਣੀ ਹੈ। ਠੀਕ ਹੈ ਜੀ, ਇਹ ਤੋਂ ਬਾਅਦ 11 ਚੈਪਟਰ ਦੇਖ ਲਓ। 11.1 Service under local funds. Government employees paid from local funds, which are administered by government, are subject to provisions of Chapter 1 to 9 and 12 to 14 of these rules. ਹਾਂਜੀ, ਹੁਣ ਕਈ ਐਸੇ ਲੋਕਲ ਫੰਡ ਹੈ ਜਿਹਨੂੰ ਸਰਕਾਰ ਹੀ ਐਡਮਿਨਿਸਟਰ ਕਰਦੀ ਹੈ, ਉਹਨਾਂ ਦੇ ਕਹਿੰਦੇ ਆਹ ਸਾਰੇ ਰੂਲ ਆ ਜਿਹੜੇ ਲਾਗੂ ਹੋ ਜਾਣਗੇ। ਕਈ ਐਸੇ ਲੋਕਲ ਫੰਡ ਹੈ ਜਿਨ੍ਹਾਂ ਨੂੰ ਸਰਕਾਰ ਐਡਮਿਨਿਸਟਰ ਕਰਦੀ ਹੈ, ਗਵਰਨਮੈਂਟ EMPLOYEES ਇਹੋ ਜਿਹੇ ਜਿਹੜੇ ਗਵਰਨਮੈਂਟ EMPLOYEES ਹੋਣਗੇ ਉਹਨਾਂ ਤੇ ਆਹ ਜਿਹੜੇ ਪ੍ਰੋਵੀਜ਼ਨਸ ਆ ਲਾਗੂ ਰਹਿਣਗੀਆਂ। ਨੋਟ 2 ਪੜੋ ਜੀ। The expression local ਪਹਿਲਾਂ ਨੋਟ 1 funds. ਦੇਖ ਲਓ, ਨੋਟ 1 ਵੀ ਦੇਖ ਲਓ। Employees of local funds administered by government who are not paid from consolidated fund by the state and are therefore not government employees are subject to provisions of Chapter 1 to 9 of the rules.
ਹੁਣ ਜਿਹੜੇ ਲੋਕਲ ਫੰਡ ਦੇ ਇੰਪਲੋਈਜ਼ ਹੈ, ਇਹ ਜਿਹੇ ਲੋਕਲ ਫੰਡ ਜਿਹਨੂੰ ਸਰਕਾਰ ਐਡਮਿਨਿਸਟਰ ਕਰਦੀ ਹੈ, ਉਹਨਾਂ ਦੀ ਪੇਮੈਂਟ ਜਿਹੜੀ ਖਜ਼ਾਨੇ 'ਚ ਨਹੀਂ ਹੁੰਦੀ, ਤਾਂ ਕਰਕੇ ਉਹ ਗਵਰਨਮੈਂਟ ਇੰਪਲੋਈਜ਼ ਨਹੀਂ ਹੈਗੇ। ਠੀਕ ਹੈ, ਬਸ ਇਹਨਾਂ ਦੇ ਉਹਨਾਂ ਤਹਿਤ ਰਹਿਣਗੇ, ਅਸਰ ਤਹਿਤ। ਨੋਟ 2 ਦੇਖੋ ਜੀ। The expression local funds, which are administered by government, means funds administered by bodies which, by law or rule, having the force of law, come under the control of government in regard to proceeding generally, and not merely in regard to specific matters such as sanctioning of the budget or sanctioning to the creation or filling up of particular posts or the enactment of leave, pensions, or similar rules. In other words, it means funds over whose expenditure government retains complete and direct control. ਹਾਂਜੀ, ਦੋ 2.36 ਦੇ ਵਿੱਚ ਜੇ ਤੁਸੀਂ ਲੋਕਲ ਫੰਡ ਦੇਖੋਗੇ, 2.36 ਦੇ ਵਿੱਚ, ਤਾਂ ਉੱਥੇ ਆਪਾਂ ਗੱਲ ਕੀਤੀ ਸੀ ਕਿ ਐਸੀ ਬਾਡੀਜ਼ ਜਿਨ੍ਹਾਂ ਦੇ ਰੈਵਨਿਊਜ਼ ਹੈ ਉਹ ਸਰਕਾਰ ਦੇ ਕੰਟਰੋਲ 'ਚ ਆ ਜਾਂਦੇ, ਐਡਮਿਨਿਸਟਰਡ ਬਾਈ ਸੌਰੀ, ਕੋਈ ਇਹੋ ਜਿਹੇ ਰੈਵਨਿਊ, ਲੋਕਲ ਫੰਡ ਦੀ ਗੱਲ ਕੀਤੀ ਸੀ, ਇਹੋ ਜਿਹੇ ਰੈਵਨਿਊ ਜਿਹਨੂੰ ਕੋਈ ਬਾਡੀ ਐਡਮਿਨਿਸਟਰ ਕਰਦੀ ਹੈ, ਐਸੀ ਬਾਡੀ ਜਿਹੜੀ ਕਿ ਸਰਕਾਰ ਦੇ ਕੰਟਰੋਲ ਅਧੀਨ ਹੁੰਦੀ ਹੈ, ਜਾਂ ਤਾਂ ਜਨਰਲ ਜਾਂ ਸਪੈਸੀਫਿਕ ਮੈਟਰ ਨੂੰ ਲੈ ਕੇ, ਜਾਂ ਜਨਰਲੀ ਸਰਕਾਰ ਦੇ ਅਧੀਨ ਹੋਊਗੀ ਜਾਂ ਸਪੈਸੀਫਿਕ ਮੈਟਰਸ ਨੂੰ ਲੈ ਕੇ ਸਰਕਾਰ ਦੇ ਅਧੀਨ ਹੋਊਗੀ। ਤਾਂ ਨੋਟ 2 ਦੇ ਵਿੱਚ ਜਿਹੜਾ ਲੋਕਲ ਫੰਡ ਵਿਚ ਆਰ ਐਡਮਿਨਿਸਟਰਡ ਬਾਏ ਗਵਰਨਮੈਂਟ ਹੈ, ਇਹਦੀ ਡੈਫੀਨੇਸ਼ਨ ਦਿੱਤੀ ਹੋਈ ਹੈ। ਕਹਿੰਦੇ ਐਸੇ ਲੋਕਲ ਫੰਡਸ, ਐਸੇ ਫੰਡਸ ਜਿਨ੍ਹਾਂ ਨੂੰ ਕੋਈ ਬਾਡੀ ਐਡਮਿਨਿਸਟਰ ਕਰਦੀ ਹੈ, ਠੀਕ ਹੈ, ਜਿਹੜੇ ਕਿ ਸਰਕਾਰ ਦੇ ਕੰਟਰੋਲ ਅਧੀਨ ਹੈ, ਆ ਲਿਖਿਆ ਹੋਇਆ। ਪ੍ਰੋਸੀਡਿੰਗ, ਜਨਰਲ ਪ੍ਰੋਸੀਡਿੰਗ ਉਹਦੀ ਸਰਕਾਰ ਦੇ ਅਧੀਨ ਆ ਗਈ। ਸਪੈਸੀਫਿਕ ਤਾਂ ਹੁੰਦੀ ਹੈ ਵੀ ਕੋਈ ਪੋਸਟਾਂ ਕ੍ਰੀਏਟ ਕਰਨੀ ਹੈ, ਫਿਲ ਕਰਨੀ ਹੈ, ਉਹ ਮਤਲਬ ਕਿਸੇ ਇੱਕ ਮੈਟਰ ਨੂੰ ਲੈ ਕੇ ਸਰਕਾਰ ਤੋਂ ਪ੍ਰਵਾਨਗੀ ਲੈਂਦੇ ਆ। ਪਰ ਜਰਨਲੀ ਦੇ ਪ੍ਰੋਸੀਡਿੰਗ, ਜਰਨਲੀ ਦੇ ਮਤਲਬ ਕੀ ਹੋ ਗਿਆ, ਹਰ ਇੱਕ ਮੈਟਰ ਜਿਹੜਾ ਉਹਦੀ ਸਰਕਾਰ ਤੋਂ ਪ੍ਰਵਾਨਗੀ ਲਈ ਜਾਊਗੀ, ਇਹ ਸਰਕਾਰ ਦੇ ਧਿਆਨ ਚ ਰਹੂਗਾ। ਠੀਕ ਹੈ, ਗੌਰਮੈਂਟ ਦਾ ਕੰਪਲੀਟ ਐਂਡ ਡਾਇਰੈਕਟ ਕੰਟਰੋਲ ਰਹੂਗਾ ਇਹਨਾਂ ਦੇ ਖਰਚੇ ਤੇ। ਠੀਕ ਹੈ ਜੀ। ਹਾਂਜੀ, 11.3 ਵੀ ਦੇਖ ਲਓ। Persons transferred to government service from a local fund which is not administered by government will be treated as joining a first post under government, and their previous service will not count as duty performed. A competent authority may, however, allow previous service in such cases to count as duty performed on such terms as it think fit. ਹਾਂਜੀ, ਕਹਿੰਦੇ ਜਦੋਂ ਕਿਸੇ ਲੋਕਲ ਫੰਡ ਚੋਂ ਕਰਮਚਾਰੀ ਹੈ ਸਰਕਾਰ 'ਚ ਜਾਂਦਾ ਹੈ, ਉਹਨੂੰ ਇਹ ਮੰਨ ਲਿਆ ਜਾਊਗਾ ਕਿ ਉਹ ਪਹਿਲੀ ਪੋਸਟ ਤੇ ਜਾ ਰਿਹਾ। ਕੋਈ ਐਸੀ ਲੋਕਲ ਫੰਡ ਜਿਹਨੂੰ ਸਰਕਾਰ ਐਡਮਿਨਿਸਟਰ ਨਹੀਂ ਕਰਦੀ ਹੈਗੀ, ਜਦੋਂ ਲੋਕਲ ਫੰਡ ਦਾ ਕਰਮਚਾਰੀ ਹੈ ਸਰਕਾਰ 'ਚ ਜਾਂਦਾ ਤਾਂ ਇਹ ਮੰਨ ਲਿਆ ਜਾਊਗਾ ਕਿ ਪਹਿਲੀ ਵਾਰ ਫਸਟ ਪੋਸਟ ਤੇ ਉਹ ਅੰਡਰ ਗਵਰਨਮੈਂਟ ਹੈ ਜਿਹੜਾ ਕੰਮ ਕਰ ਰਿਹਾ। ਠੀਕ ਹੈ ਜੀ। ਇੱਥੇ ਤੁਹਾਡੀ ਬੁੱਕ ਹੈ ਜੀ, ਵੋਲਿਊਮ 1 ਪਾਰਟ 1 ਕੰਪਲੀਟ ਹੈ ਜੀ। 11.1 ਦੁਬਾਰਾ ਦੱਸੋ ਸਰ। ਹਾਂਜੀ, 11.1 ਦੁਬਾਰਾ ਦੱਸੋ ਸਰ। ਮੈਂ ਨਾ ਇਹ ਰਿਕਾਰਡ ਕਰ ਰਿਹਾ ਤੇ ਮੈਂ ਤੁਹਾਡੇ ਨਾਲ ਰਿਕਾਰਡਿੰਗ ਸ਼ੇਅਰ ਕਰ ਦੂੰਗਾ, ਸਾਰਾ ਕੁਝ ਉਹਦੇ ਵਿੱਚ ਹੀ ਆ ਜਾਊਗਾ। ਠੀਕ ਹੈ, ਬੁੱਕ ਇੱਥੇ ਤੁਹਾਡੀ ਖਤਮ ਹੋ ਗਈ, ਵੋਲਿਊਮ 2 ਸਟਾਰਟ ਹੋਊਗੀ ਮੰਡੇ ਤੋਂ। ਵੋਲਿਊਮ 1 ਪਾਰਟ 1 ਨਾਲ ਕੰਪਲੀਟ ਕਰਕੇ ਆਇਓ। ਜੇ ਕੋਈ ਡਾਊਟ ਹੋਵੇ ਮੈਨੂੰ WhatsApp ਕਰ ਦਿਓ। ਸਰ ਇਹਦੇ ਰਿਗਾਰਡਿੰਗ ਥੋੜਾ ਇੱਕ ਸੈਸ਼ਨ ਕੋਈ ਕੁਐਸਚਨਸ ਵਗੈਰਾ ਦਾ ਲਾ ਲਓ, ਜਿਵੇਂ ਉਦਾਂ ਹੀ ਤੁਸੀਂ ਪੁੱਛਦੇ ਹੁੰਦੇ ਕੁਐਸਚਨ, ਉਹ ਵੀ ਲਾਵਾਂਗੇ ਜੀ। ਹਜੇ ਉਹਦੇ ਵਿੱਚ ਨਾ ਕੁਐਸਚਨ ਹੈ ਜਿਹੜੇ ਤੁਹਾਡੇ, ਉਹ ਕੁਐਸਚਨ ਉਸ ਹਿਸਾਬ ਦੇ ਹੋਏ ਨਹੀਂ ਹੈਗੇ ਵੀ ਤੁਸੀਂ ਵੋਲਿਊਮ 1 ਵੋਲਿਊਮ 2 ਦੇ ਨਾ ਕੁਐਸਚਨ ਕਲੱਬ ਕਰਕੇ ਆਉਂਦੇ ਹੁੰਦੇ ਕਈ ਵਾਰ। ਠੀਕ ਹੈ ਜੀ। ਆਪਾਂ ਨੂੰ ਉਹਦੀ ਜਾਣਕਾਰੀ ਜ਼ਿਆਦਾ ਹੋਣੀ ਚਾਹੀਦੀ ਹੈ। ਕਿਵੇਂ ਕਈ ਵਾਰ ਇਹੋ ਜਿਹੀ ਚੀਜ਼ ਪੁੱਛ ਲੈਂਦੇ, ਜਿਵੇਂ ਅਮੋਲੂਮੈਂਟਸ ਤੁਹਾਨੂੰ ਨਹੀਂ ਪਤਾ ਹੈਗਾ ਅਮੋਲੂਮੈਂਟਸ ਕੀ ਹੁੰਦੇ ਆ, ਵੋਲਿਊਮ 2 ਜਦੋਂ ਪੜੋਗੇ ਉਹ ਚੀਜ਼, ਡਾਈਸ ਨੌਨ ਨਹੀਂ ਪਤਾ ਤੁਹਾਨੂੰ ਕੀ ਹੁੰਦਾ, ਉਹਦੇ ਵਿੱਚ ਦਿੱਤਾ ਹੋਇਆ ਸਾਰਾ ਕੁਝ। ਉਹ ਜਦੋਂ ਤੱਕ ਵੋਲਿਊਮ 1 ਵੋਲਿਊਮ 2 ਤੁਹਾਡੀ ਕੰਪਲੀਟ ਨਹੀਂ ਹੁੰਦੀ, ਉਦੋਂ ਕੁਐਸਚਨ ਪੁੱਛਣ ਦਾ ਕੋਈ ਤੁੱਕ ਜਿਹਾ ਨਹੀਂ ਬਣਦਾ ਹੈਗਾ। ਜਦੋਂ ਵੋਲਿਊਮ 1 ਵੋਲਿਊਮ 2 ਕੰਪਲੀਟ ਹੋ ਗਈ, ਹਜੇ ਇਹਦੀ ਰਿਵੀਜ਼ਨ ਵੀ ਕਰਾਂਗੇ ਆਪਾਂ ਵਿੱਚ। ਠੀਕ ਹੈ, ਵੋਲਿਊਮ 2
2 ਕੁ ਚੈਪਟਰ ਕਰਕੇ ਆਪਾਂ ਇਹਦੀ ਰਿਵੀਜ਼ਨ ਕਰਾਂਗੇ, ਫਿਰ ਉਹ ਅੱਗੇ ਕੰਟੀਨਿਊ ਕਰਾਂਗੇ। ਠੀਕ ਹੈ, ਵੋਲਿਊਮ 2 ਤਾਂ ਮੈਂ ਸਟਾਰਟ ਕਰ ਰਿਹਾ, ਥੋੜਾ ਜਿਹਾ ਅੱਡ ਹੋ ਜਾਊਗਾ ਉਹ ਸਿਸਟਮ। 4-5 ਚੈਪਟਰ ਬਾਅਦ ਚ ਕਰਾਂਗੇ। ਨਹੀਂ 4-5 ਚੈਪਟਰ ਮੈਂ ਕਰਾ ਦੂੰਗਾ ਤੁਹਾਨੂੰ, ਜਿਨ੍ਹਾਂ ਦੇ ਰਹਿ ਗਏ ਨਾ। ਹਾਂ 4-5, ਹਾਂ 4-5 ਬਾਅਦ ਚ ਕਰਾਂਗੇ। ਠੀਕ ਹੈ। ਜਿਹੜੇ ਰਹਿ ਗਏ ਨਾ 1 2 3 7 ਰਹਿ ਗਏ ਸੀ ਚੈਪਟਰ, 2 ਹਾਂਜੀ ਚੈਪਟਰ ਕਰ ਲਏ ਸੀ, ਦੂਜਾ ਦਾ ਅੱਧਾ ਕੁ, ਬਾਕੀ ਜਿਹੜਾ ਹਾਂਜੀ ਸੰਡੇ ਦੀ ਕਰ ਲਾਂਗੇ ਆਪਾਂ। ਠੀਕ ਹੈ, ਠੀਕ। ਚੌਥਾ ਪੰਜਵਾਂ ਚੈਪਟਰ ਹੈ ਨਾ, ਪ੍ਰੈਕਟੀਕਲ ਪਾਰਟ ਜ਼ਿਆਦਾ ਆ ਉਹਦੇ ਚ, ਤੇ ਉਦੋਂ ਹੀ ਕਰੇ ਤਾਂ ਉਹਨੂੰ ਹੈਗਾ ਥੋੜਾ ਜਿਹਾ ਸਿਸਟਮ ਉਹਦਾ। ਉਹਦੇ ਵਿੱਚ ਆਪਾਂ ਨੂੰ ਇੰਕਰੀਮੈਂਟ ਵਗੈਰਾ ਜਾਂ ECP ਵਗੈਰਾ ਹੈਗਾ, ਉਹ ਪੇ ਕਮਿਸ਼ਨ ਕਰਨ ਤੋਂ ਬਾਅਦ ਹੀ ਪਤਾ ਚੱਲੂਗਾ ਕੀ ਗੱਲਬਾਤ ਠੀਕ ਹੈ। ਹੈ। ਠੀਕ ਹੈ, ਜਾਂ ਅਲਾਉਂਸਸ ਵਗੈਰਾ ਪੰਜਵੇਂ ਚ ਹੈਗੇ, ਉਹ ਤੋਂ ਬਾਅਦ ਹੀ ਪਤਾ ਚੱਲੂਗਾ। ਠੀਕ ਹੈ ਜੀ, ਚਲੋ ਠੀਕ ਹੈ। ਇਹਦੀ ਮੈਂ ਦੇਖਦਾ ਲਿੰਕ ਤੁਹਾਨੂੰ ਕੱਲ ਸਵੇਰੇ ਸ਼ੇਅਰ ਕਰੂੰਗਾ, ਤੁਸੀਂ ਰਿਵੀਜ਼ਨ ਕਰ ਲਿਓ। ਤੇ ਹੁਣ ਤੋਂ ਸ਼ਾਇਦ ਸਾਰੀਆਂ ਕਲਾਸਿਸ ਦੀ ਰਿਕਾਰਡ ਕਰੀਏ। ਠੀਕ ਹੈ, ਕੋਸ਼ਿਸ਼ ਕਰੂੰਗਾ ਕਿ ਪਬਲਿਕ ਡੋਮੇਨ ਚ ਆ ਜਾਣ ਸਾਰੀਆਂ ਕਲਾਸਿਸ, ਜਿੰਨਾ ਕੁ ਹੋ ਸਕੇ। ਚਲੋ ਠੀਕ ਹੈ ਜੀ, ਫਿਰ ਓਕੇ।